नमस्कार, खबरां दे इस बुलेटिन च तुहाडा स्वागत है। मैं हाँ गीता सक्सेना। पहला पेश ने चौंधियां खबरां। प्रधानमंत्री नरेंद्र मोदी वालों आज मथुरा तो कौमी पशु रोग कंट्रोल प्रोग्राम की शुरुआत। स्वच्छता ही सेवा प्रोग्राम दौरान प्रधानमंत्री वालों सिंगल यूज प्लास्टिक की वरतों ना करन दी अपील। श्री बंडारू दत्तात्रेय ने हिमाचल प्रदेश के राज्यपाल वजो सहु चुकी। जम्मू कश्मीर के सोपोर में लश्करे तैयबा का एक अतवादी सुरक्षा बलों नाल मुकाबले विच ढेर। जम्मू कश्मीर के पुलिस मुखी अनुसार सूबे विच हालात आम वर्गे हो रहे ने। बीएसएफ के खालसा तहत हेडक्वार्टर विखे नशे की तस्करी की रोकथाम संबंधी उच्च पदरी मीटिंग हुई। मोहाली के नैशनल एग्रो बायोटेक्नोलॉजी इंस्टीट्यूट विखे नोबल प्राइज सीरीज तहत नोबल इनाम जेतु शख्सियतों नाल विद्यार्थी हुए रूबरू। तरन तारण जिले के पैणी पठे विच नाथूला दे हीरो महावीर चक्र जेतु मेजर हरभजन सिंह की सालाना बरसी मनाई गई। प्रधानमंत्री नरेंद्र मोदी ने लोगों को सिंगल यूज प्लास्टिक की वरतों ना करने की अपील की है। आज मथुरा में स्वच्छता ही सेवा प्रोग्राम दौरान अपने संबोधन में नरेंद्र मोदी ने कहा कि सिंगल यूज प्लास्टिक वातावरण वास्ते बहुत खतरनाक है और इस नाल जानवर और मच्छियों की बहुत वड्डे पद्धर से मौत हुई है। प्रधानमंत्री नरेंद्र मोदी ने स्वच्छता ही प्रोग्राम दौरान कूड़े चो प्लास्टिक वक करन दे काम च लगियां औरतों नाल शामिल होकर खुद उन्हां नाल इस काम विच हिस्सा लिया। प्रधानमंत्री वालों जमीन ते इन्हां औरतां नाल बैठ के प्लास्टिक नूं वक करन नाल सिंगल यूज प्लास्टिक नूं खत्म करन लई चलाए गए मिशन लई एक बहुत वड्डा सुनेहा गया है। प्रधानमंत्री उत्तर प्रदेश दे एक दिना दौरे ते सां, जिस दौरान उन्हां डंगरां विच मूंह खुर की बीमारी के खात्मे लिए जानवरों में बीमारियों को कंट्रोल करन बारे कौमी प्रोग्राम की शुरुआत की। केंद्र सरकार वालों कौमी पशु रोग कंट्रोल प्रोग्राम 2024 तक लिखा गया है, जिस वास्ते 100% रकम केंद्र सरकार वालों खर्ची जाएगी। 12,652 करोड़ रुपए के इस प्रोजेक्ट तहत कोई 50 करोड़ जानवरों में मूंह खुर की बीमारी तो बचा लिए टीके लगाए जाएंगे, जिन्हों मझां भेडा बकरियां सूर शामिल ने। इन्हों तो इलावा ब्रूसीलोसिस रोग नूं खत्म करन लई भी कोई 3.5 करोड़ पशुओं के टीकाकरण का टीचा मिथ्या गया है। पशुधन को लेकर सरकार कितनी गंभीर है, इसका अंदाजा इस बात से लगाया जा सकता है कि सरकार बनने के बाद 100 दिन में जो बड़े फैसले लिए गए उनमें से एक पशुओं के टीकाकरण से जुड़ा हुआ। आज 13,000 करोड़ रुपए के एक बड़े अभियान की शुरुआत की गई है। एफएमडी यानी फूट एंड माउथ डिसीज, उससे मुक्ति, इसका एक व्यापक अभियान हम आरंभ कर रहे हैं। साबका केंद्रीय मंत्री बंडारू दत्तात्रेय नूं अज हिमाचल प्रदेश के नवे राज्यपाल वजों सहु चुकाई गई। श्री बंडारू दत्तात्रेय ने श्री कलराज मिश्रा की थान ली है। 72 वर्षों के श्री दत्तात्रेय 2014 होंद विच आई नरेंद्र मोदी सरकार विच किरत ते रुजगार मंत्री सन। श्री दत्तात्रेय अटल बिहारी वाजपेई की अगवाई वाली NDA सरकार विच भी मंत्री रह चुके ने। वह हिमाचल प्रदेश के 27वें राज्यपाल बने ने। उन्हां तो हिमाचल प्रदेश के राज्यपाल रहे वह पहला श्री कलराज मिश्रा नूं राजस्थान का नवा गवर्नर बनाया गया। सुरक्षा बलों ने आज जम्मू कश्मीर के सोपोर में एक मुकाबले में लश्करे तैयबा के अतवादी आसिफ मकबूल भट्ट को ढेर कर दिया। आसिफ मकबूल भट्ट कुछ दिन पहला सोपोर के एक फल व्यापारी के परिवार से हमले लिए जिम्मेवार से। श्रीनगर तो एजेंसी खबरों में कहा गया है कि सुरक्षा बलों ने
ਸੂ ਦੇ ਆਧਾਰ ਤੇ ਸੋਪੋਰ ਖੇਤਰ ਵਿੱਚ ਘੇਰਾਬੰਦੀ ਕਰਕੇ ਤਲਾਸ਼ੀ ਅਭਿਆਨ ਆਰੰਭਿਆ। ਇਸ ਥਾਂ ਤੇ ਅੱਤਵਾਦੀ ਲੁਕੇ ਹੋਏ ਸਨ। ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਵੰਗਾਰਿਆ, ਪਰ ਅੱਤਵਾਦੀ ਆਸਿਫ ਵੱਲੋਂ ਸੁਰੱਖਿਆ ਬਲਾਂ ਤੇ ਗ੍ਰਨੇਡ ਸੁੱਟਿਆ ਗਿਆ, ਜਿਸ ਵਿੱਚ ਦੋ ਪੁਲਿਸ ਕਰਮੀ ਜ਼ਖਮੀ ਹੋ ਗਏ। ਜੰਮੂ ਕਸ਼ਮੀਰ ਪੁਲਿਸ ਦੇ ਡਾਇਰੈਕਟਰ ਜਨਰਲ ਦਿਲਬਾਗ ਸਿੰਘ ਨੇ ਪੱਤਰਕਾਰਾਂ ਨੂੰ ਮੁਕਾਬਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਖਮੀ ਸੁਰੱਖਿਆ ਕਰਮੀਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ। ਉਹਨਾਂ ਦੱਸਿਆ ਕਿ ਲਸ਼ਕਰ ਏ ਤੈਬਾ ਦੇ ਅੱਤਵਾਦੀ ਆਸਿਫ ਮਕਬੂਲ ਭੱਟ ਕੋਈ ਇੱਕ ਮਹੀਨੇ ਤੋਂ ਇਸ ਇਲਾਕੇ ਵਿੱਚ ਸਰਗਰਮ ਸੀ ਅਤੇ ਉਹ ਇਹ ਪੋਸਟਰਾਂ ਰਾਹੀਂ ਸਥਾਨਕ ਦੁਕਾਨਦਾਰਾਂ ਨੂੰ ਆਪਣੀਆਂ ਦੁਕਾਨਾਂ ਬੰਦ ਰੱਖਣ ਲਈ ਕਹਿੰਦਾ ਸੀ ਅਤੇ ਉਹਨਾਂ ਨੂੰ ਧਮਕੀਆਂ ਦਿੰਦਾ ਸੀ। ਜੰਮੂ ਕਸ਼ਮੀਰ ਪੁਲਿਸ ਦੇ ਡਾਇਰੈਕਟਰ ਜਨਰਲ ਦਿਲਬਾਗ ਸਿੰਘ ਨੇ ਕਿਹਾ ਕਿ ਸੂਬੇ ਵਿੱਚ ਜ਼ਿੰਦਗੀ ਤੇਜ਼ੀ ਨਾਲ ਪਟੜੀ ਤੇ ਆ ਰਹੀ ਹੈ। ਸ਼੍ਰੀਨਗਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਕਈ ਇਲਾਕਿਆਂ ਵਿੱਚ ਫਲਾਂ ਦੇ ਕਾਰੋਬਾਰ ਵਿੱਚ ਲੱਗੇ ਵਪਾਰੀਆਂ ਨੂੰ ਅੱਤਵਾਦੀਆਂ ਵੱਲੋਂ ਧਮਕੀਆਂ ਜ਼ਰੂਰ ਮਿਲੀਆਂ ਨੇ, ਪਰ ਕੁੱਲ ਮਿਲਾ ਕੇ ਸ਼ਾਂਤੀ ਬਣੀ ਹੋਈ ਹੈ। ਉਹਨਾਂ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਮਿਲੀਟੈਂਟ ਰੈਂਕਾਂ ਵਿੱਚ ਸਥਾਨਕ ਨੌਜਵਾਨਾਂ ਦੀਆਂ ਤਾਜ਼ਾ ਭਰਤੀਆਂ ਬਾਰੇ ਕੋਈ ਵੀ ਰਿਪੋਰਟ ਸਾਹਮਣੇ ਨਹੀਂ ਆਈ। ਡੀਜੀਪੀ ਨੇ ਕਿਹਾ ਕਿ ਪੁਲਿਸ ਵੱਲੋਂ ਫਲ ਵਪਾਰੀਆਂ ਨੂੰ ਧਮਕੀਆਂ ਦੇ ਮੱਦੇਨਜ਼ਰ ਹਰ ਤਰੀਕੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਦਾ ਕੰਮ ਸੁਚਾਰੂ ਢੰਗ ਨਾਲ ਚੱਲ ਸਕੇ ਅਤੇ ਕੋਈ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ। ਦਿਲਬਾਗ ਸਿੰਘ ਨੇ ਦੱਸਿਆ ਕਿ ਕੁਝ ਨੌਜਵਾਨ ਗੁੰਮਰਾਹ ਹੋ ਕੇ ਗਲਤ ਪਾਸੇ ਪੈ ਗਏ ਸਨ ਅਤੇ ਅਸੀਂ ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਵਿੱਚ ਕਾਮਯਾਬ ਹੋਏ ਹਾਂ। ਇਸ ਤੋਂ ਇਲਾਵਾ ਪਿੱਛੇ ਜਿਹੇ ਘੁਸਪੈਠ ਦੀਆਂ ਕੁਝ ਰਿਪੋਰਟਾਂ ਮਿਲੀਆਂ ਸਨ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਵਿੱਚ ਵੀ ਸਫਲਤਾ ਪ੍ਰਾਪਤ ਹੋਈ ਹੈ। ਗੁਲਮਰਗ ਸੈਕਟਰ ਵਿੱਚ ਫੌਜ ਵੱਲੋਂ ਪਿੱਛੇ ਜਿਹੇ ਦੋ ਪਾਕਿਸਤਾਨੀ ਅੱਤਵਾਦੀਆਂ ਨੂੰ ਘੁਸਪੈਠ ਕਰਦੇ ਸਮੇਂ ਗ੍ਰਿਫਤਾਰ ਕੀਤਾ ਗਿਆ ਸੀ। And districts of Jammu have become absolutely normal. All schools and colleges are open, all offices are open, people are doing their daily job without any problem. I had gone to Leh and Kargil, I've come back yesterday only. Total life, normal life is being seen there. Absolutely no restriction of any kind is there in that area. In this region also, you know, gradually we have tried to ease out the restrictions whichever kind of restrictions were imposed. Today you have more than 90% area which is free of any restrictions. You got 100% telephone exchanges working now. You got two districts where cell phone is also working. ਨਾਰਕੋਟਿਕਸ ਕੰਟਰੋਲ ਬਿਊਰੋ ਨੇ ਕੌਮਾਂਤਰੀ ਪੱਧਰ ਦੇ ਇੱਕ ਨਸ਼ਾ ਤਸਕਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਨਵੀਂ ਦਿੱਲੀ ਵਿੱਚ ਜਾਣਕਾਰੀ ਦਿੰਦਿਆਂ ਐਨਸੀਬੀ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਕੈਨੇਡਾ ਅਤੇ ਪੰਜਾਬ ਵਿਚਾਲੇ ਨਸ਼ਾ ਤਸਕਰੀ ਦਾ ਕੰਮ ਕਰਨ ਵਾਲੇ ਗਿਰੋਹ ਦੇ ਦੋ ਮੈਂਬਰ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਪਿਛਲੇ ਦਿਨੀਂ ਕੈਨੇਡਾ ਤੋਂ ਪੰਜਾਬ ਲਈ ਕੋਕੀਨ ਦੀ ਇੱਕ ਖੇਪ ਪ੍ਰਿੰਟਰ ਮਸ਼ੀਨ ਦੇ ਵਿੱਚ ਪਾ ਕੇ ਕੋਰੀਅਰ ਰਾਹੀਂ ਭੇਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਨੂੰ ਜਲੰਧਰ ਵਿੱਚ ਗਿਰੋਹ ਦੇ ਇੱਕ ਮੈਂਬਰ ਯੋਗੇਸ਼ ਕੁਮਾਰ ਧੁੰਨਾ ਵੱਲੋਂ ਪ੍ਰਾਪਤ ਕੀਤਾ ਜਾਣਾ ਸੀ। ਅਧਿਕਾਰੀ ਨੇ ਦੱਸਿਆ ਕਿ ਬਿਊਰੋ ਵੱਲੋਂ ਕਾਰਵਾਈ ਕੀਤੇ ਜਾਣ ਤੇ ਕੋਰੀਅਰ ਹਾਸਲ ਕਰਨ ਵਾਲੇ ਮੁਲਜ਼ਮ ਧੁੰਨਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁੱਛਗਿੱਛ ਦੌਰਾਨ ਉਸ ਨੇ ਗਿਰੋਹ ਦੇ ਇੱਕ ਹੋਰ ਮੈਂਬਰ ਅਤੇ ਆਪਣੇ ਇੱਕ ਸਾਥੀ ਅਕਸ਼ਿੰਦਰ ਸਿੰਘ ਬਾਰੇ ਜਾਣਕਾਰੀ ਦਿੱਤੀ। ਇਹਨਾਂ ਦੋਹਾਂ ਹੀ ਮੁਲਜ਼ਮਾਂ ਨੂੰ ਬਿਊਰੋ ਦੇ ਅੰਮ੍ਰਿਤਸਰ ਦਫ਼ਤਰ ਦੇ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਗ੍ਰਿਫਤਾਰ ਮੌਕੇ ਮੁਲਜ਼ਮ ਅਕਸ਼ਿੰਦਰ ਸਿੰਘ ਤੋਂ ਕੋਕੀਨ ਅਤੇ ਹੋਰਨਾਂ ਨਸ਼ੀਲੇ ਪਦਾਰਥਾਂ ਤੋਂ ਇਲਾਵਾ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ। ਬਿਊਰੋ ਨੇ ਕਿਹਾ ਕਿ ਇਸ ਪੂਰੇ ਆਪਰੇਸ਼ਨ ਦੌਰਾਨ ਪੰਜਾਬ ਪੁਲਿਸ ਅਤੇ ਸਪੈਸ਼ਲ ਟਾਸਕ ਫੋਰਸ ਨਾਲ ਤਾਲਮੇਲ ਬਣਾਇਆ ਗਿਆ ਸੀ। ਅੰਮ੍ਰਿਤਸਰ ਦੇ ਖਾਲਸਾ ਸਥਿਤ BSF ਹੈੱਡਕੁਆਰਟਰ ਵਿਖੇ ਅੱਜ ਨਸ਼ਿਆਂ ਦੀ ਤਸਕਰੀ ਅਤੇ ਰੋਕਥਾਮ ਸੰਬੰਧੀ ਇੱਕ ਮੀਟਿੰਗ ਹੋਈ, ਜਿਸ ਵਿੱਚ ਪੰਜਾਬ ਦੀਆਂ ਵੱਖ ਵੱਖ ਸੁਰੱਖਿਆ ਏਜੰਸੀਆਂ ਦੇ ਉੱਚ ਅਧਿਕਾਰੀਆਂ ਨੇ ਸ਼ਿਰਕਤ ਕੀਤੀ। ਮੀਟਿੰਗ ਵਿੱਚ ਪੰਜਾਬ ਪੁਲਿਸ ਦੇ ਡਾਇਰੈਕਟਰ ਜਨਰਲ ਦਿਨਕਰ ਗੁਪਤਾ, BSF ਦੇ ਵਧੀਕ ਡਾਇਰੈਕਟਰ ਜਨਰਲ, ਨਾਰਕੋਟਿਕਸ ਕੰਟਰੋਲ ਬਿਊਰੋ ਦੇ ਡਾਇਰੈਕਟਰ ਜਨਰਲ, ਇੰਟੈਲੀਜੈਂਸ ਬਿਊਰੋ, DRI, STF ਆਦਿ ਸੁਰੱਖਿਆ ਏਜੰਸੀਆਂ ਦੇ ਅਧਿਕਾਰੀ ਮੌਜੂਦ ਸਨ। ਮੀਟਿੰਗ ਮਗਰੋਂ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਗੱਲਬਾਤ ਕਰਦਿਆਂ DGP ਦਿਨਕਰ ਗੁਪਤਾ ਨੇ ਦੱਸਿਆ ਕਿ ਸਰਹੱਦੀ ਖੇਤਰ ਵਿੱਚ ਨਸ਼ਿਆਂ ਦੀ ਤਸਕਰੀ ਸੰਬੰਧੀ ਚੁਣੌਤੀਪੂਰਨ ਹਾਲਾਤ ਦੇ ਮੱਦੇਨਜ਼ਰ ਇਹ ਕਾਫੀ ਮਹੱਤਵਪੂਰਨ ਬੈਠਕ ਸੀ। ਇਸ ਵਿੱਚ ਸਰਹੱਦੀ ਜ਼ਿਲ੍ਹਿਆਂ ਦੇ 10 SSP ਅਤੇ ਹਿਮਾਚਲ ਪ੍ਰਦੇਸ਼ ਤੇ ਹਰਿਆਣਾ ਦੇ ਅਧਿਕਾਰੀ ਵੀ ਸ਼ਾਮਿਲ ਹੋਏ। ਮੀਟਿੰਗ ਦੌਰਾਨ ਨਸ਼ਿਆਂ ਦੀ ਰੋਕਥਾਮ, ਤਸਕਰਾਂ ਵੱਲੋਂ ਵਰਤੇ ਜਾ ਰਹੇ ਨਵੇਂ ਤਰੀਕਿਆਂ ਅਤੇ ਰੂਟਾਂ ਦੇ ਮੱਦੇਨਜ਼ਰ ਸੁਰੱਖਿਆ ਏਜੰਸੀਆਂ ਨੂੰ ਅਤਿ ਆਧੁਨਿਕ ਤਕਨੀਕ ਨਾਲ ਲੈਸ ਕਰਨ ਲਈ NCB ਨਾਲ ਮਿਲ ਕੇ ਚੰਡੀਗੜ੍ਹ ਸਥਿਤ ਸੈਂਟਰਲ ਡਿਟੈਕਟਿਵ ਟ੍ਰੇਨਿੰਗ ਸਕੂਲ ਵਿੱਚ ਵਿਸ਼ੇਸ਼ ਸਿਖਲਾਈ ਦੇਣ ਦਾ ਫੈਸਲਾ ਕੀਤਾ ਗਿਆ। DGP ਨੇ ਦੱਸਿਆ ਕਿ ਸਰਹੱਦ ਤੇ ਚੌਕਸੀ ਅਤੇ ਮੌਜੂਦਾ ਹਾਲਾਤ ਦੇ ਚੱਲਦਿਆਂ ਤਸਕਰਾਂ ਵੱਲੋਂ ਸਰਹੱਦ ਦੇ ਨਾਲ ਨਾਲ ਕੁਝ ਨਵੇਂ ਰੂਟ ਅਤੇ ਤਰੀਕੇ ਵੀ ਸ਼ੁਰੂ ਕੀਤੇ ਗਏ ਨੇ, ਜਿਸ ਬਾਰੇ ਸਮੂਹ ਏਜੰਸੀਆਂ ਵੱਲੋਂ ਆਪਸ ਵਿੱਚ ਜਾਣਕਾਰੀਆਂ ਸਾਂਝੀਆਂ ਕਰਨ, ਸਾਂਝਾ ਡਾਟਾ ਤਿਆਰ ਕਰਨ ਅਤੇ ਆਪਸੀ ਤਾਲਮੇਲ ਵਧਾਉਣ ਬਾਰੇ ਗੰਭੀਰ ਚਰਚਾ ਕੀਤੀ ਗਈ। ਮੋਗਾ ਜ਼ਿਲ੍ਹਾ ਪੁਲਿਸ ਨੇ ਨਸ਼ਿਆਂ ਦੇ ਵਿਰੁੱਧ ਕਾਰਵਾਈ ਕਰਦਿਆਂ ਅੱਜ ਨਸ਼ੇ ਵੇਚਣ ਦੇ ਕੰਮ ਵਿੱਚ ਲੱਗੇ 7 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਪਾਸਿਓਂ 67 ਗ੍ਰਾਮ ਹੈਰੋਇਨ ਅਤੇ ਕੋਈ 56,000 ਰੁਪਏ ਦੀ ਨਕਦੀ ਵੀ ਬਰਾਮਦ ਹੋਈ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚ ਦੋ ਔਰਤਾਂ ਵੀ ਸ਼ਾਮਿਲ ਨੇ। ਰਾਜਵਿੰਦਰ ਕੌਰ ਅਤੇ ਅਨੂਪ ਕੌਰ ਨਾਮੀ ਔਰਤਾਂ ਮੋਗੇ ਜ਼ਿਲ੍ਹੇ ਦੇ ਧੁੱਲੇਵਾਲਾ ਦੀਆਂ ਰਹਿਣ ਵਾਲੀਆਂ ਨੇ ਅਤੇ ਉਹਨਾਂ ਪਾਸੋਂ ਨਸ਼ੇ ਵੇਚ ਕੇ ਪ੍ਰਾਪਤ ਹੋਏ 26,000 ਰੁਪਏ ਵੀ ਬਰਾਮਦ ਕੀਤੇ ਗਏ। ਕੁਪੋਸ਼ਣ ਅਤੇ ਅਨੀਮੀਆ ਵਰਗੀਆਂ ਖਤਰਨਾਕ ਸਮੱਸਿਆਵਾਂ ਦੇ ਖਾਤਮੇ ਲਈ 1 ਸਤੰਬਰ ਤੋਂ ਸ਼ੁਰੂ ਹੋਏ ਪੋਸ਼ਣ ਮਾਹ ਦੌਰਾਨ ਪੋਸ਼ਣ ਸਕੀਮ ਨੂੰ ਲੋਕ ਲਹਿਰ ਵਿੱਚ ਬਦਲਣ ਦੇ ਯਤਨ ਜਾਰੀ ਨੇ।
ਪੋਸ਼ਣ ਮਾਹ ਤਹਿਤ ਜ਼ਿਲ੍ਹਾ ਤਰਨ ਤਾਰਨ ਵਿੱਚ ਕਈ ਜਾਗਰੂਕਤਾ ਪ੍ਰੋਗਰਾਮ ਕਰਵਾਏ ਗਏ। ਇਹ ਜਾਣਕਾਰੀ ਦਿੰਦਿਆਂ ਡਿਪਟੀ ਕਮਿਸ਼ਨਰ ਤਰਨ ਤਾਰਨ ਪ੍ਰਦੀਪ ਕੁਮਾਰ ਸੱਭਰਵਾਲ ਨੇ ਦੱਸਿਆ ਕਿ ਇਸ ਅਭਿਆਨ ਤਹਿਤ ਹੁਣ ਤੱਕ ਜ਼ਿਲ੍ਹੇ ਦੇ ਕਰੀਬ 499 ਪਿੰਡਾਂ ਵਿੱਚ ਲੋਕਾਂ ਨੂੰ ਸੰਤੁਲਿਤ ਖੁਰਾਕ, ਡਾਇਰੀਆ ਕੰਟਰੋਲ, ਅਨੀਮੀਆ ਅਤੇ ਸਾਫ਼ ਸਫਾਈ ਆਦਿ ਸੰਬੰਧੀ ਵੱਖ ਵੱਖ ਵਿਭਾਗਾਂ ਵੱਲੋਂ 9634 ਜਾਗਰੂਕਤਾ ਪ੍ਰੋਗਰਾਮ ਕਰਵਾਏ ਗਏ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਜ਼ਿਲ੍ਹੇ ਦੇ ਵੱਖ ਵੱਖ ਪਿੰਡਾਂ, ਖਾਸ ਕਰ ਸਰਹੱਦੀ ਖੇਤਰ ਦੇ ਪਿੰਡਾਂ ਵਿੱਚ ਆਂਗਨਵਾੜੀ ਵਰਕਰਾਂ, ਆਸ਼ਾ ਵਰਕਰਾਂ, ਏਐਨਐਮਸ, ਪਿੰਡ ਦੀਆਂ ਪੰਚਾਇਤਾਂ ਅਤੇ ਯੂਥ ਕਲੱਬਾਂ ਦੇ ਸਹਿਯੋਗ ਨਾਲ ਜਾਗਰੂਕਤਾ ਰੈਲੀਆਂ ਕੀਤੀਆਂ ਗਈਆਂ ਨੇ। ਇਹਨਾਂ ਰੈਲੀਆਂ ਵਿੱਚ ਲੋਕਾਂ ਨੂੰ ਰਵਾਇਤੀ ਪੰਜਾਬੀ ਗੀਤਾਂ, ਜਾਗੋ, ਸਾਈਕਲ ਰੈਲੀਆਂ, ਸੁਪੋਸ਼ਿਤ ਗੋਦ ਭਰਾਈ ਆਦਿ ਰਾਹੀਂ ਕੁਪੋਸ਼ਣ ਅਤੇ ਅਨੀਮੀਆ ਵਰਗੀਆਂ ਖਤਰਨਾਕ ਸਮੱਸਿਆਵਾਂ ਨਾਲ ਲੜਨ ਲਈ ਜਾਗਰੂਕ ਕੀਤਾ ਜਾ ਰਿਹਾ। ਇਸ ਯੋਜਨਾ ਦਾ ਉਦੇਸ਼ ਦੇਸ਼ ਵਿੱਚੋਂ ਕੁਪੋਸ਼ਣ ਅਤੇ ਅਨੀਮੀਆ ਵਰਗੀਆਂ ਸਮੱਸਿਆਵਾਂ ਦਾ ਖਾਤਮਾ ਕਰਨਾ ਹੈ। ਇਸ ਲਈ ਸਰਕਾਰ ਨੇ ਹੁਣ ਇਸ ਮੁਹਿੰਮ ਨੂੰ ਇੱਕ ਲੋਕ ਲਹਿਰ ਬਣਾਉਣ ਦਾ ਫੈਸਲਾ ਕੀਤਾ, ਜਿਸ ਦੇ ਤਹਿਤ ਪੋਸ਼ਣ ਮਹੀਨਾ ਸ਼ੁਰੂ ਕੀਤਾ ਗਿਆ ਹੈ। ਮਹੀਨੇ ਭਰ ਵਿੱਚ ਵੱਖ ਵੱਖ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਗਤੀਵਿਧੀਆਂ ਤਹਿਤ ਪਿੰਡਾਂ ਵਿੱਚ ਪੰਚਾਇਤਾਂ, ਯੂਥ ਕਲੱਬਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਸਹੁੰ ਚੁਕਾਉਣਾ, ਰੈਲੀਆਂ ਕਰਨਾ, ਮਾਂ ਦੇ ਦੁੱਧ ਦੀ ਮਹੱਤਤਾ ਬਾਰੇ ਦੱਸਣਾ, 5 ਸਾਲ ਤੱਕ ਬੱਚੇ ਦੀ ਦੇਖਭਾਲ ਕਰਨਾ, ਸਿਹਤ ਚੈੱਕਅਪ, ਪੋਸਟਰ ਮੁਕਾਬਲੇ, ਸਵੱਛਤਾ ਅਭਿਆਨ ਆਦਿ ਕਰਨਾ ਹੈ। ਵੱਖ ਵੱਖ ਖਿੱਤਿਆਂ ਵਿੱਚ ਵੱਡੀਆਂ ਪ੍ਰਾਪਤੀਆਂ ਕਰਨ ਵਾਲੇ ਨੋਬਲ ਇਨਾਮ ਜੇਤੂ ਸ਼ਖਸੀਅਤਾਂ ਨੌਜਵਾਨਾਂ ਨੂੰ ਪ੍ਰੇਰਣਾ ਵਜੋਂ ਵੱਖ ਵੱਖ ਸੰਸਥਾਵਾਂ ਨੋਬਲ ਪ੍ਰਾਈਜ਼ ਸੀਰੀਜ਼ ਤਹਿਤ ਵਿਦਿਆਰਥੀਆਂ ਨਾਲ ਰੂਬਰੂ ਕਰਵਾਉਂਦੀਆਂ ਨੇ, ਤਾਂ ਜੋ ਉਹਨਾਂ ਨੂੰ ਵੀ ਸਾਇੰਸ, ਸਾਹਿਤ, ਕਲਾ, ਸਮਾਜ ਸੇਵਾ, ਸ਼ਾਂਤੀ ਆਦਿ ਵੱਖ ਵੱਖ ਖੇਤਰਾਂ ਵਿੱਚ ਕੁਝ ਨਿਵੇਕਲਾ ਕਰਨ ਦੀ ਪ੍ਰੇਰਣਾ ਮਿਲ ਸਕੇ। ਇਸੇ ਕੜੀ ਤਹਿਤ ਅੱਜ ਮੋਹਾਲੀ ਦੇ ਨੈਸ਼ਨਲ ਐਗਰੋ ਬਾਇਓਟੈਕਨੋਲੋਜੀ ਇੰਸਟੀਚਿਊਟ ਵਿੱਚ ਟੀਚਿੰਗ ਐਂਡ ਲਰਨਿੰਗ ਵਿਸ਼ੇ 'ਤੇ ਚਰਚਾ ਕਰਵਾਈ ਗਈ, ਜਿਸ ਵਿੱਚ 2 ਨੋਬਲ ਪੁਰਸਕਾਰ ਜੇਤੂ ਸ਼ਖਸੀਅਤਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਬੱਚਿਆਂ ਦੇ ਅਧਿਕਾਰਾਂ 'ਤੇ ਕੰਮ ਕਰਨ ਵਾਲੇ ਕੈਲਾਸ਼ ਸਤਿਆਰਥੀ ਅਤੇ ਸਰਗੇ ਹਰੋਸ਼ੇ ਸ਼ਾਮਿਲ ਸਨ। ਉਹਨਾਂ ਵਿਦਿਆਰਥੀਆਂ ਨੂੰ ਪੜ੍ਹਾਈ ਅਤੇ ਸਿੱਖਿਆ ਰਾਹੀਂ ਚੁਣੌਤੀਆਂ 'ਤੇ ਜਿੱਤ ਪ੍ਰਾਪਤ ਕਰਨ ਅਤੇ ਚੰਗੇ ਨਾਗਰਿਕ ਬਣਨ ਲਈ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਨੇ ਆਪਣੇ ਜੀਵਨ ਦੇ ਨਿੱਜੀ ਤਜ਼ਰਬੇ ਦੱਸੇ। ਇਸ ਦੌਰਾਨ ਨੋਬਲ ਅਕੈਡਮੀ ਮੈਂਬਰ, ਸਵੀਡਨ ਦੇ ਰਾਜਦੂਤ, ਨੋਬਲ ਮੀਡੀਆ ਦੇ CEO ਲੋਰਾ ਸਪਰੈਂਚਮਨ, ਨੋਬਲ ਮਿਊਜ਼ੀਅਮ ਪ੍ਰਾਈਜ਼ ਡਾਇਰੈਕਟਰ ਐਰਿਕਾ ਲੈਨਰ ਤੋਂ ਇਲਾਵਾ ਭਾਰਤ ਸਰਕਾਰ ਦੇ ਬਾਇਓਟੈਕਨੋਲੋਜੀ ਵਿਭਾਗ ਦੇ ਸਕੱਤਰ ਡਾਕਟਰ ਰੇਨੂ ਸਵਰੂਪ ਵੀ ਹਾਜ਼ਰ ਸਨ। ਇਸ ਮੌਕੇ ਨੋਬਲ ਇਨਾਮ ਹਾਸਲ ਕਰਨ ਵਾਲੇ ਵਿਦਵਾਨਾਂ ਦੇ ਮਿਊਜ਼ੀਅਮ ਦਾ ਰਸਮੀ ਉਦਘਾਟਨ ਵੀ ਕੀਤਾ ਗਿਆ ਅਤੇ ਵੱਖ ਵੱਖ ਖੇਤਰਾਂ ਵਿੱਚ ਖੋਜ ਨੂੰ ਦਰਸਾਉਣ ਦੇ ਪ੍ਰੋਜੈਕਟਾਂ, ਤਸਵੀਰਾਂ, ਖਾਸ ਕਰਕੇ ਸਾਹਿਤ ਦੇ ਖੇਤਰ ਦਾ ਨਿਰੀਖਣ ਵੀ ਕੀਤਾ ਗਿਆ। ਸਕੂਲੀ ਬੱਚਿਆਂ ਨੇ ਇਹਨਾਂ ਖੋਜਾਂ ਵਿੱਚ ਕਾਫ਼ੀ ਦਿਲਚਸਪੀ ਵਿਖਾਈ। ਨੋਬਲ ਇਨਾਮ ਜੇਤੂ ਕੈਲਾਸ਼ ਸਥਿਆਰਥੀ ਨੇ ਕਿਹਾ ਕਿ ਉਹ ਬੱਚਿਆਂ ਨੂੰ ਦੇਸ਼ ਦਾ ਭਵਿੱਖ ਨਹੀਂ ਸਗੋਂ ਵਰਤਮਾਨ ਮੰਨਦੇ ਨੇ ਅਤੇ ਬੱਚਿਆਂ ਦੇ ਕੋਮਲ ਮਨ ਅਤੇ ਫਿਰਕੂ ਸੋਚ ਹਾਵੀ ਨਾ ਹੋਵੇ, ਇਸ ਦੇ ਯਤਨ ਕੀਤੇ ਜਾਣੇ ਚਾਹੀਦੇ ਨੇ। ਸਿੱਕਮ ਦੇ ਨਾਥੂਲਾ ਦਰੇ 'ਤੇ 1967 ਵਿੱਚ 14,500 ਫੁੱਟ ਦੀ ਉਚਾਈ 'ਤੇ ਚੀਨ ਦੇ ਬਾਰਡਰ 'ਤੇ ਤਾਰ ਲਗਾ ਰਹੀ ਇੰਜੀਨੀਅਰਸ ਦੀ ਟੁਕੜੀ ਦੀ ਸੁਰੱਖਿਆ ਕਰਨ ਸਮੇਂ ਸ਼ਹੀਦ ਹੋਣ ਵਾਲੇ ਮੇਜਰ ਹਰਭਜਨ ਸਿੰਘ ਦੀ 52ਵੀਂ ਸਲਾਨਾ ਬਰਸੀ ਤਰਨ ਤਾਰਨ ਜ਼ਿਲ੍ਹੇ ਪੈਂਦੇ ਉਹਨਾਂ ਦੇ ਜੱਦੀ ਪਿੰਡ ਭੈਣੀ ਭੱਠੇ ਵਿਖੇ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਈ ਗਈ। ਸਲਾਨਾ ਬਰਸੀ ਮੌਕੇ ਸ਼ਹੀਦ ਮੇਜਰ ਹਰਭਜਨ ਸਿੰਘ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਦੀ ਸਮੂਹ ਪੰਚਾਇਤ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਅਮਰਜੀਤ ਸਿੰਘ ਚੀਮਾ, ਸ਼ਹੀਦ ਦੀ ਭਤੀਜੀ ਰਿਤੂਰਾਜ ਸੰਧੂ ਅਤੇ ਹੋਰਨਾਂ ਵੱਲੋਂ ਮੇਜਰ ਹਰਭਜਨ ਸਿੰਘ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਇਸ ਮੌਕੇ 18 ਰਾਜਪੂਤ ਰੈਜੀਮੈਂਟ ਦੇ ਜਵਾਨਾਂ ਨੇ ਸ਼ਹੀਦ ਮੇਜਰ ਹਰਭਜਨ ਸਿੰਘ ਨੂੰ ਸਲਾਮੀ ਦਿੱਤੀ। ਰਿਤੂਰਾਜ ਸੰਧੂ ਨੇ ਦੱਸਿਆ ਕਿ 11 ਸਤੰਬਰ 1967 ਦੀ ਸਵੇਰ ਮੇਜਰ ਹਰਭਜਨ ਸਿੰਘ ਇੱਕ ਕੰਪਨੀ ਦੀ ਅਗਵਾਈ ਕਰ ਰਹੇ ਸਨ, ਜਿਸ ਨੂੰ ਸਿੱਕਮ ਦੇ ਨਾਥੂਲਾ ਖੇਤਰ ਦੀ 14,500 ਫੁੱਟ ਦੀ ਉਚਾਈ 'ਤੇ ਤਾਰ ਲਗਾਉਣ ਵਾਲੀ ਇੰਜੀਨੀਅਰਿੰਗ ਟੁਕੜੀ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਜਦੋਂ ਤਾਰ ਲਗਾਈ ਜਾ ਰਹੀ ਸੀ ਤਾਂ ਉਸ ਸਮੇਂ ਚੀਨੀ ਫੌਜੀਆਂ ਨਾਲ ਝੜਪ ਹੋ ਗਈ। ਚੀਨੀ ਫੌਜੀਆਂ ਨੇ ਅਚਾਨਕ 3 ਪਾਸਿਆਂ ਤੋਂ ਗੋਲੀਬਾਰੀ ਸ਼ੁਰੂ ਕਰ ਦਿੱਤੀ। ਇਹ ਮਹਿਸੂਸ ਕਰਦੇ ਹੋਏ ਕਿ ਉਹਨਾਂ ਦੀ ਕੰਪਨੀ ਅਤੇ ਇੰਜੀਨੀਅਰਿੰਗ ਟੁਕੜੀ ਖੁੱਲ੍ਹੇ ਮੈਦਾਨ ਵਿੱਚ ਫਸ ਗਏ ਨੇ, ਮੇਜਰ ਹਰਭਜਨ ਸਿੰਘ ਨੇ 3 ਚੀਨੀ ਫੌਜੀਆਂ ਨੂੰ ਸੰਗੀਨ ਨਾਲ ਵਿੰਨ ਕੇ ਹੱਥ ਗੋਲਾ ਸੁੱਟਿਆ ਅਤੇ ਉਹਨਾਂ ਦੀ ਮਸ਼ੀਨ ਗਨ ਨੂੰ ਨਕਾਰਾ ਕਰ ਦਿੱਤਾ। ਇਸ ਕਾਰਵਾਈ ਦੇ ਵਿੱਚ ਮੇਜਰ ਹਰਭਜਨ ਸਿੰਘ ਆਪਣੀ ਟੁਕੜੀ ਨੂੰ ਬਚਾ ਗਏ ਪਰ ਖੁਦ ਸ਼ਹੀਦ ਹੋ ਗਏ। ਮੇਜਰ ਹਰਭਜਨ ਸਿੰਘ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਭਾਰਤ ਸਰਕਾਰ ਨੇ ਉਹਨਾਂ ਨੂੰ ਮਰਨ ਉਪਰੰਤ ਮਹਾਂਵੀਰ ਚੱਕਰ ਨਾਲ ਸਨਮਾਨਿਤ ਕੀਤਾ। ਉਹਨਾਂ ਦੀ ਬਰਸੀ ਮੌਕੇ ਹਰ ਸਾਲ ਭੈਣੀ ਭੱਠੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜੁੜਦੇ ਨੇ ਅਤੇ ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਜਾਂਦੀਆਂ ਨੇ। ਬੁਲੇਟਿਨ ਦੇ ਅਖੀਰ ਵਿੱਚ ਚੋਣਵੀਆਂ ਖਬਰਾਂ ਇੱਕ ਵਾਰ ਫਿਰ ਤੋਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਮਥੁਰਾ ਤੋਂ ਕੌਮੀ ਪਸ਼ੂ ਰੋਗ ਕੰਟਰੋਲ ਪ੍ਰੋਗਰਾਮ ਦੀ ਸ਼ੁਰੂਆਤ। ਸਵੱਛਤਾ ਹੀ ਸੇਵਾ ਪ੍ਰੋਗਰਾਮ ਦੌਰਾਨ ਪ੍ਰਧਾਨ ਮੰਤਰੀ ਵੱਲੋਂ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕਰਨ ਦੀ ਅਪੀਲ। ਸ੍ਰੀ ਬੰਡਾਰੂ ਦੱਤਾਤਰੇ ਨੇ ਹਿਮਾਚਲ ਪ੍ਰਦੇਸ਼ ਦੇ ਰਾਜਪਾਲ ਵਜੋਂ ਸਹੁੰ ਚੁੱਕੀ। ਜੰਮੂ ਕਸ਼ਮੀਰ ਦੇ ਸੋਪੋਰ ਵਿੱਚ ਲਸ਼ਕਰੇ ਤਾਇਬਾ ਦਾ ਇੱਕ ਅੱਤਵਾਦੀ ਸੁਰੱਖਿਆ ਬਲਾਂ ਨਾਲ ਮੁਕਾਬਲੇ ਵਿੱਚ ਢੇਰ। ਜੰਮੂ ਕਸ਼ਮੀਰ ਦੇ ਪੁਲਿਸ ਮੁਖੀ ਅਨੁਸਾਰ ਸੂਬੇ ਵਿੱਚ ਹਾਲਾਤ ਆਮ ਵਰਗੇ ਹੋ ਰਹੇ ਨੇ।
बीएसएफ के खासा स्थित हेडक्वार्टर विखे नशे की तस्करी की रोकथाम संबंधी उच्च पदरी मीटिंग हुई। मोहाली के नैशनल एग्रो बायोटेक्नोलॉजी इंस्टीट्यूट विखे नोबल प्राइज सीरीज तहत नोबल इनाम जेतू शख्सियतों नाल विद्यार्थी हुए रूबरू। तरन तारण जिले के पैणी पठे विच नाथूला के हीरो महावीर चक्र जेतू मेजर हरभजन सिंह की सालाना बरसी मनाई गई। इस दे नाल ही खबरों का यह बुलेटिन खत्म हुंदा है। इजाजत दिओ, नमस्कार।